अजीत वैब टीवी देख रहे सारे ही दर्शकों का स्वागत है जी। मैं अज गलबात करन जा रहा जी सन 1984। सारे जानते हैं घल्लूघारा दिवस। मेरे नाल ने भाई रणजीत सिंह जी धर्मी फौजी, जिहड़े कि उस वेले मौके ते श्री दरबार साहब अपनी पलटून दे नाल हाजिर सन। ये उस हकीकत बारे सारी गलबात दसणगे। भाई साहब जी, तुहाडा बहुत बहुत स्वागत जी। हाँ जी, सारी देख रहे स्रोतियां दा ते धामी साहब जी आप जी का बहुत बहुत धन्यवाद जी। वाहिगुरु जी का खालसा, वाहिगुरु जी की फतेह। हाँ जी जी, धामी साहब इदा सी, आप जी वैसे पता ही है तकरीबन, क्योंकि पिछली बारी भी आप जी ने बड़ी कृपा की सी, दास की उदो इंटरव्यू लैके पाई सी, वह भी काफ़ी संगत जिहड़ियां तकरीबन देख गई जिन्हां विच ये जानकारी जिहड़ी गई सी जी। तो जून 1984 जदों दरबार साहब के उपर हिंदुस्तान की हुकूमत वालों जदों हमला किया गया सी जी, उहदे विच जदों सानू फौज दे विच पता लगा सीगा कि दरबार साहब दे उपर हमला हो गया, तो वैसे सारे नूं पता ही है कि जिहड़ियां साडियां सिख रेजिमेंटां जदों इन्हां दे विच कसम परेड हुंदी है, सब तो पहला गुरु ग्रंथ साहिब महाराज जी दे जिहड़े सरूप है वह लैके लंघदे आ, असीं उहदे उपर हथ रख के ये सहुं खाने आ कि सब तो पहला सानू अपना धर्म प्यारा, फिर सानू देश प्यारा। फिर जदों धर्म दे उपर हमला हो जावे तो जिहड़े फौजी आ उह फिर फौज दे विच बैठे रहण, ये भी खैर बहुत बहुत ही चंगी गल नहीं सी। इस करके असी अपना जिहड़ा फर्ज सी उहनूं पछाणदे होए उस टाइम आर्मी दे विचों 1984 जून महीने विच तकरीबन आर्मी दे विचों 8 जगह तो आर्मी ने बगावत की सी जी, जिहदे विच असी जम्मू कश्मीर पुंछ विच सीगे जी। अच्छा। मेरी 8 सिख रेजिमेंट सीगी, असी 8 सिख विचों बगावत की जी, तो जिहड़ी साडी 18 सिख रेजिमेंट सी उन्होंने जम्मू तो बगावत की जी, तो 9 सिख जिहड़ी रेजिमेंट सी उन्होंने गंगा नगर तो बगावत की जी। उन्होंने तकरीबन 17-18 सिंह शहीद होए सी, 70-80 सिंह उन्होंने जख्मी हुए सी, तो 14 पंजाब ने पुणे तो बगावत की, उन्होंने 13 सिंह शहीद होए सी, ते तकरीबन 110-112 सिंह जिहड़े उन्होंने जख्मी हुए सी, ते रामगढ़ रांची तो पूरे सिख सेंटर ने बगावत की जी, उन्होंने 65 सिंह शहीद होए, तो 150 सिंह जख्मी होया सी, ते 200 सिंह साडा लापता ही हो गया जी, उन्हां दियां ना डेड बॉडियां मिलियां ना उन्हां दा कोई पता लगा जी वो कित्थे गए आ। तो 166 फीट रेजिमेंट ने सिलीगुड़ी तो बगावत की, 171 फीट रेजिमेंट ने अलवर तो बगावत की, थर्ड सिख के थोड़े जे बंदियां ने कलकत्ते तो बगावत की जी। इदां करके 8 जगह तो आर्मी ने बगावत की जी, जिहदे विच साडे 942 बंदियां दा जिहड़ा जनरल कोर्ट मास्टर होया जी, जिहदे विच सानू लंमियां सजावां हो, किसी नूं 20 साल, किसी नूं 14 साल। अच्छा। किसी नूं 10 साल, किसी नूं 7 साल, इदां करके 942 बंदियां दा जिहड़ा जनरल कोर्ट मार्शल होया जी, जिन्हां विच डिसमिस फ्रॉम सर्विस करके सारिआं नूं अपने घरों घरी भेज दिता जी, इन्हां नूं कोई पेंशन वगैरह इंडियन गौरमेंट वल्लों कोई नहीं मिली जी। मैं एक दसना चाहुंदा जी भई जिहड़ी आज़ाद हिंद फौज सी, मैनू पता लग्या जी भी उन्होंने जदों कहिंदे बगावत की, 40,000 बंदे ने उन्होंने बगावत की सी, जिहदे विच सिर्फ 4 बंदियां दा जनरल कोर्ट मार्शल होया सी, उन्होंने भी सजा किसी नूं सी होई। अच्छा। ते इन्हां नूं जाने के धर्मी फौजियां नूं जिहड़ियां सब तो ज़्यादा लंबियां सजावां जिहड़ियां दित्तियां गईयां वो साडे नाल उदों इक बहुत परेशान कीता जी। हाँ जी, बहुत शरदा जी। उस टाइम दास तकरीबन मैं 2.5 साल, मेरे नाल भाई बलकार सिंह अमृतसर तो हाँ, वो दूसरी चक्की च बंद होंदे सी, ते मैं भी एक चक्की च, असी 2.5 साल बंद रहे जी फांसी चक्कियां च, जिहदे विच एक डब्बे च असी वाशरूम जांदे सी, वो डब्बा 24 घंटे बाद चुक के लै जांदे सी, सिखां थल्लों दी सानू प्रशादा दिंदे सी, सिखां थाणी पाणी पा दिंदे सी अंदर नहाउण वास्ते, अजे कसूर भी कोई नहीं जी। ते फिर इन्हां ने रात नूं खटमल निकलदे सी दीवारां विच्चों, जिहड़े बहुत फौजां दीआं फौजां उह खून चूस के ते फिर दीवारां विच वड़ जांदे सी, जिहड़ा दिने असीं वाशरूम कीता हुंदा सी उहदे नूं कीड़ियां काटे जिहड़े आ जांदे सीगे जी। इदां करके उस टाइम साडे जिहड़े हालात सी, काफ़ी फौजी जिहड़े तुहानूं वैसे सारी संगत नूं पता ही है कि फौज दे विच उही आदमी भर्ती हुंदा जिहदे घर दा गुजारा कोई बहुता वधिया नहीं हुंदा, ते उही असीं सीगे परिवार, ते काफ़ी परिवार साडे जिहड़े विचारे अजे वी मुश्किलां विच लंघ रहे आ, उहनां दी किसे ने सार नहीं लई जी। ਜਿਹੜੇ ਸ਼ਹੀਦ ਹੋ ਗਏ ਪਰਿਵਾਰ ਉਦੋਂ ਉੱਥੇ ਸੀਗੇ ਦਰਬਾਰ ਸਾਹਿਬ ਦੇ ਵਿੱਚ ਜਾਂ ਹੋਰ, ਉਹਨਾਂ ਦੇ ਪਰਿਵਾਰਾਂ ਬਾਰੇ ਵੀ ਕਦੀ ਕੋਈ ਸੋਚਿਆ ਕਿਸੇ ਨੇ ਜੀ? ਵੈਸੇ ਧਾਮੀ ਸਾਹਿਬ ਤੁਹਾਨੂੰ ਪਤਾ ਹੀ ਆ ਵੀ ਜਿੱਦਾਂ ਉਹ
ਆਪਣੇ ਸੀਗੇ ਭਾਈ ਜਸਪਾਲ ਸਿੰਘ ਭਾਈ ਦਸ਼ਪਾਲ ਸਿੰਘ ਜੀ ਪੀ ਏ ਸੰਤਾਂ ਦੇ ਜਿਹੜੇ ਸੀਗੇ ਉਹਨਾਂ ਦੀ ਬੀਬੀ ਬੀਬੀ ਪ੍ਰੀਤਮ ਕੌਰ ਉਹਨਾਂ ਦਾ ਬੇਟਾ ਵੀ 18 ਦਿਨ ਦਾ ਉਦੋਂ ਜਿਹੜਾ ਸਭ ਤੋਂ ਛੋਟੀ ਉਮਰ ਦਾ ਬੱਚਾ ਉਹਨਾਂ ਦਾ ਜਿਹੜਾ ਉਹਨੇ ਗੋਦ ਵਿੱਚ ਲਿਆ ਸੀ ਉਹਦੇ ਵਿੱਚ ਗੋਲੀ ਲੱਗ ਕੇ ਉਹ ਵੀ ਸ਼ਹੀਦ ਹੋਇਆ। ਹੋਰ ਵੀ ਬੇਅੰਤ ਪਰਿਵਾਰ ਸਾਡੇ ਜਿਹੜੇ ਸ਼ਹੀਦ ਬੱਚੇ ਬੀਬੀਆਂ ਬਜ਼ੁਰਗ ਉੱਥੇ ਸ਼ਹੀਦ ਕੀਤੇ ਬਹੁਤ, ਉਹਨਾਂ ਨੂੰ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ, ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਤੁਹਾਨੂੰ ਕਦੋਂ ਪਤਾ ਲੱਗਾ ਜੀ ਸ਼੍ਰੀ ਦਰਬਾਰ ਸਾਹਿਬ 'ਤੇ ਜਦੋਂ ਇੱਥੇ ਹਮਲਾ ਹੋਇਆ ਤੁਸੀਂ ਉਸ ਲਈ ਉੱਥੇ ਮੌਜੂਦ ਸੀ ਕਿ ਅਜੇ ਤੁਹਾਡੀ ਆਰਮੀ ਆ ਰਹੀ ਸੀਗੀ ਉਦੋਂ? ਉਹ ਵੈਸੇ ਇੱਦਾਂ ਹੁੰਦੀ ਆ ਜੀ, ਵੈਸੇ ਉਸ ਟਾਈਮ ਜਿਹੜੇ ਨਾ ਤਾਂ ਟੈਲੀਫੋਨ ਹੀ ਹੁੰਦੇ ਸੀ ਘਰਾਂ ਦੇ ਵਿੱਚ, ਨਾ ਇਹ ਮੋਬਾਈਲ ਵਗੈਰਾ ਹੁੰਦੇ ਸੀਗੇ ਜੀ, ਅਤੇ ਅਸੀਂ BBC ਲੰਡਨ ਦੀਆਂ ਖਬਰਾਂ ਸੁਣਦੇ ਹੁੰਦੇ ਸੀ। ਉਹ ਖਬਰਾਂ ਤੋਂ ਹੀ ਸਾਨੂੰ ਪਤਾ ਲੱਗਾ ਸੀਗਾ ਕਿ ਦਰਬਾਰ ਸਾਹਿਬ ਦੇ ਉੱਪਰ ਅਕਾਲ ਤਖਤ ਦੇ ਉੱਪਰ ਜਿਹੜਾ ਇੰਡੀਅਨ ਗੌਰਮੈਂਟ ਵੱਲੋਂ ਹਮਲਾ ਕੀਤਾ ਗਿਆ ਜੀ। ਉਸ ਟਾਈਮ ਵੈਸੇ ਪ੍ਰਕਾਸ਼ ਸਿੰਘ ਬਾਦਲ ਨੇ ਵੀ ਇਹ ਅਪੀਲ ਕੀਤੀ ਸੀਗੀ ਕਿ ਜਿਹੜੇ ਫੌਜੀ ਬੈਰਕਾਂ ਛੱਡਣਗੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਜੀ, ਉਹਨਾਂ ਨੇ ਵੀ ਇਹ ਕੀਤੀ ਸੀ। ਉਹਦਾ ਵੀ ਸਾਡੇ 'ਤੇ ਕਾਫੀ ਅਸਰ ਹੋਇਆ ਸੀ ਵੀ ਸਾਡੇ ਕੌਮ ਦੇ ਲੀਡਰ ਹੈ, ਉਹਨਾਂ ਨੇ ਇਹ ਸਾਨੂੰ ਅਪੀਲ ਕੀਤੀ ਆ ਵੀ ਫੌਜੀ ਜਿਹੜੇ ਉਹ ਆਪਣੀਆਂ ਹੁਣ ਬੈਰਕਾਂ ਛੱਡਣ ਅਤੇ ਇੱਕ ਪ੍ਰੋਟੈਸਟ ਕਰਨ, ਇੱਕ ਵਿਰੋਧ ਕਰਨ ਗੌਰਮੈਂਟ ਦਾ ਵੀ ਸਾਡੇ ਨਾਲ ਧੱਕਾ ਹੋਇਆ ਜੀ। ਪਰ ਬਦਕਿਸਮਤੀ ਹੈ ਜੀ ਕਿ ਸਾਡੀਆਂ ਸਰਕਾਰਾਂ ਨੇ ਵੀ ਧਰਮੀ ਫੌਜੀਆਂ ਨੂੰ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ ਜੀ। ਹਾਂਜੀ, ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੁਛ ਉਪਰਾਲਾ ਕੀਤਾ ਗਿਆ ਸੀ ਧਰਮੀ ਫੌਜੀਆਂ ਲਈ ਕਿ ਨਹੀਂ? ਵੈਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਛ ਧਰਮੀ ਫੌਜੀਆਂ ਨੂੰ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਮੁਲਾਜ਼ਮ ਜਿੱਦਾਂ ਰੱਖੇ ਗਏ ਸੀਗੇ ਜੀ, ਉਹ ਵੀ ਫਿਰ ਕਾਫੀ ਫੌਜੀ ਮੈਨੂੰ ਮਿਲਦੇ ਹੁੰਦੇ ਸੀ, ਉਹ ਦੱਸਦੇ ਹੁੰਦੇ ਸੀਗੇ ਵੀ ਸਾਨੂੰ ਵੀ ਕਾਫੀ ਮੁਸ਼ਕਲਾਂ 'ਚ ਲੰਘਣਾ ਪਿਆ, ਕਦੀ ਕਹਿਣਾ ਬਿਸਤਰਾ ਬੰਨ ਕੇ ਤੁਹਾਡੀ ਅੱਜ ਫਲਾਨੀ ਜਗ੍ਹਾ ਡਿਊਟੀ, ਤੁਸੀਂ ਉੱਥੇ ਚਲੇ ਜਾਓ, ਕਦੀ ਸਾਡੀ ਫਲਾਨੀ ਜਗ੍ਹਾ ਤੁਹਾਡੀ ਡਿਊਟੀ ਉੱਥੇ ਚਲੇ ਜਾਓ, ਇੱਦਾਂ ਵਿਚਾਰੇ ਕਾਫੀ ਮੁਸ਼ਕਲਾਂ ਵਿੱਚ ਹੀ ਰਹੇ ਜੀ ਜ਼ਿਆਦਾ ਮੁਸ਼ਕਲਾਂ। ਯਾਨੀ ਕਿ ਉੱਦਾਂ ਉਹਨਾਂ ਦੀ ਬਾਂਹ ਜ਼ਰੂਰ ਫੜੀ ਗਈ ਆ? ਹਾਂਜੀ, ਬਾਂਹ ਜ਼ਰੂਰ ਫੜੀ ਗਈ ਆ। ਉਹ ਕੰਮ ਛੱਡ ਕੇ ਆ ਗਏ ਸੀ, ਨੌਕਰੀਆਂ ਛੱਡ ਕੇ ਆ ਗਏ ਸੀਗੇ, ਹਾਂਜੀ, ਜੇਲ੍ਹਾਂ ਵੀ ਕੱਟੀਆਂ ਅਤੇ ਬਾਅਦ ਦੇ ਵਿੱਚ ਘਰ ਦਾ ਫਿਰ ਰੋਟੀ ਪਾਣੀ ਤਾਂ ਚਲਾਉਣਾ ਹੀ ਸੀਗਾ। ਹਾਂਜੀ, ਰੋਟੀ ਪਾਣੀ ਲੈ ਕੇ ਚਲੋ ਕਿਸੇ ਨਾ ਕਿਸੇ ਨੇ ਬਾਂਹ ਤਾਂ ਫੜੀ ਆ। ਹਾਂਜੀ, ਨਹੀਂ ਸ਼੍ਰੋਮਣੀ ਕਮੇਟੀ ਨੇ ਵੈਸੇ ਕਾਫੀ ਚਲੋ ਜਿੰਨੇ ਕੁ ਵੀ ਫੌਜੀਆਂ ਨੂੰ ਉਹ ਕਰ ਸਕਦੇ ਸੀ ਉਹਨਾਂ ਨੇ ਕਾਫੀ ਫੌਜੀਆਂ ਨੂੰ। ਚਲੋ, ਕਿਹੜੀ ਤਰੀਕ ਨੂੰ ਇਹ ਜਿਹੜਾ ਤੁਹਾਡੇ ਨਾਲ ਹੋਇਆ ਜੀ, ਤੁਹਾਨੂੰ ਅਰੈਸਟ ਕੀਤਾ ਗਿਆ, ਫੜਿਆ ਗਿਆ, ਕੋਈ ਤਰੀਕਾ? ਜਿਹੜੀ ਸਾਰੀ ਆਰਮੀ ਨੇ ਬਗਾਵਤ ਕੀਤੀ ਹੈ ਜੀ, ਜਿੱਥੋਂ ਜਿੱਥੋਂ ਵੀ ਮੈਂ ਦੱਸਿਆ ਤੁਹਾਨੂੰ, ਉਹ ਤਕਰੀਬਨ 8, 9 ਅਤੇ 10 ਅਤੇ 11 ਜੂਨ, ਇਹ ਹਾਂਜੀ ਜੂਨ, ਇਹ 4 ਦਿਨਾਂ ਦੇ ਵਿੱਚ ਵਿੱਚ ਜਿਹੜੀ ਸੀ ਉਦੋਂ ਸਾਰੀ ਬਗਾਵਤ ਹੋਈ ਹੈ। ਸਾਰਿਆਂ ਨੂੰ ਸਾਰਿਆਂ ਨੂੰ ਸਾਰਿਆਂ ਨੇ ਬਗਾਵਤ ਕੀਤੀ ਅਤੇ ਸਾਰੇ ਫਿਰ ਅਰੈਸਟ ਹੋ ਗਏ ਜੀ। ਜਦੋਂ ਤੁਹਾਨੂੰ ਅਰੈਸਟ ਕਰ ਲਿਆ ਜੀ, ਜੇਲ੍ਹਾਂ 'ਚ ਭੇਜ ਦਿੱਤਾ, ਕੋਠੜੀਆਂ 'ਚ ਬੰਦ ਕਰਤਾ, ਤੁਹਾਡੇ ਪਰਿਵਾਰਾਂ ਨੂੰ ਵੀ ਪਰੇਸ਼ਾਨ ਕਰਦੇ ਰਹੇ? ਨਹੀਂ, ਪਰਿਵਾਰਾਂ ਦੀ ਤਾਂ ਖੈਰ ਉਦੋਂ ਕੋਈ ਬਹੁਤੀ ਨਹੀਂ ਸੀ ਏਡੀ ਗੱਲ, ਕਿਉਂਕਿ ਫੌਜੀਆਂ ਨੇ ਉਸ ਟਾਈਮ ਫਿਰ ਬੰਦ ਕੀਤਾ ਵੀ ਜਦੋਂ ਅਸੀਂ ਬੀਬੀ ਸਿੰਘ ਦੀ ਸਰਕਾਰ ਇੰਡੀਆ ਵਿੱਚ ਬਣੀ ਆ, ਉਹਨੇ ਫਿਰ ਵੈਸੇ ਰਿਹਾਈਆਂ ਦੇ ਜਦੋਂ ਹੁਕਮ ਦਿੱਤੇ ਆ, ਉਹ ਤੋਂ ਬਾਅਦ ਫਿਰ ਖਾੜਕੂ ਲਹਿਰ ਦਾ ਕਾਫੀ ਪੰਜਾਬ ਦੇ ਵਿੱਚ ਜ਼ੋਰ ਸੀਗਾ ਜੀ, ਉਹਦੇ ਵਿੱਚ ਵੀ ਸਾਨੂੰ ਫਿਰ ਬਹੁਤ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜਿਹੜੇ ਖਾੜਕੂ ਸੀਗੇ ਉਹ ਸਾਡੇ ਨਾਲ ਪੰਜਾਬ ਦੇ ਵਿੱਚ ਜੇਲ੍ਹਾਂ ਦੇ ਵਿੱਚ ਕਈਆਂ 'ਚ ਰਹੇ ਸੀਗੇ ਜੀ, ਕਿ ਉਹ ਜਾਣ ਪਛਾਣ ਸੀਗੀ ਜੀ, ਉਹਦੇ ਕਰਕੇ ਵੀ ਫਿਰ ਕਾਫੀ ਸਾਡੇ ਤਕਰੀਬਨ 14-15 ਸਿੰਘ ਸਾਡੇ ਜਿਹੜੇ ਆ ਉਹ ਖਾੜਕੂਆਂ ਦੇ ਨਾਂ 'ਤੇ ਬਾਅਦ ਵਿੱਚ ਵੀ ਸ਼ਹੀਦ ਕਰ ਦਿੱਤੇ ਜੀ, ਅਤੇ ਬਾਕੀ ਕਾਫੀ ਪਰਿਵਾਰਾਂ ਨੂੰ ਫਿਰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਜੀ। ਦੇਖੋ ਵੀ ਆਮ ਨੋਰਮਲ ਬੰਦਿਆਂ ਨੂੰ ਵੀ ਖਾੜਕੂ ਕਹਿ ਦਿੰਦੇ ਰਹੇ ਆ, ਹਾਂਜੀ ਜੀ, ਜਿਹਨਾਂ ਦੀ ਸਿੰਪਲ ਨੋਰਮਲ ਜ਼ਿੰਦਗੀ ਸੀਗੀ, ਲੇਕਿਨ ਉਹਨਾਂ ਦੇ ਇੱਕ ਇੱਕ ਲੈਵਲ ਇਹ ਜ਼ਰੂਰ ਲੱਗਦਾ ਰਿਹਾ, ਹਾਂਜੀ ਜੀ, ਲੇਕਿਨ ਪਰੇਸ਼ਾਨ ਕਰਦੇ ਰਹੇ। ਹਾਂਜੀ, ਵੈਸੇ ਮੈਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਦੇਖਿਆ ਜੀ, ਉਦੋਂ ਜਿਹੜੇ ਖਾੜਕੂ ਸਾਡੇ ਕੋਲ ਆਉਂਦੇ ਸੀਗੇ ਨਾ, ਉਹਨਾਂ ਦੀ ਬਹੁਤ ਹੀ ਜ਼ਿਆਦਾ ਉਹਨਾਂ 'ਤੇ ਤਸ਼ੱਦਦ ਕੀਤਾ ਹੁੰਦਾ ਸੀਗਾ ਜੀ, ਅਤੇ ਮੈਨੂੰ ਜਿੱਦਾਂ ਉਹ ਦੱਸਦੇ ਹੁੰਦੇ ਸੀਗੇ ਵੀ ਉਹਨਾਂ ਦੀਆਂ ਇੱਦਾਂ ਬਾਹਾਂ ਬੰਨ੍ਹ ਕੇ ਪਿੱਛਿਓਂ ਟੰਗ ਲੈਣਾ, ਟੰਗ ਕੇ ਉਹਨਾਂ ਦੀਆਂ ਲੱਤਾਂ ਫੜ ਕੇ ਥੱਲੇ ਨੂੰ ਖਿੱਚਣੀਆਂ, ਲੱਤਾਂ ਖਿੱਚ ਕੇ ਉਹ ਬਾਹਾਂ ਨਿਕਲ ਜਾਣੀਆਂ, ਫਿਰ ਉਹਨਾਂ ਨੂੰ ਲੱਤਾਂ ਉਹਨਾਂ ਦੀਆਂ ਸਿੱਧੀਆਂ ਕਰਕੇ ਉੱਪਰ ਦੋ ਬੰਦੇ ਚੜ੍ਹ ਕੇ ਉਹਨੇ ਘੋਟਣਾ ਫੇਰਨਾ, ਘੋਟਣਾ ਫੇਰ ਕੇ ਅਤੇ ਉਹ ਜਿਹੜਾ ਉਹਨਾਂ ਦਾ ਮਾਸ ਅਤੇ ਹੱਡੀਆਂ ਉਹ ਫਿਰ ਵੱਖਰੀਆਂ ਹੋ ਜਾਂਦੀਆਂ ਸੀ, ਅਲੱਗ ਹੋ ਜਾਂਦੀਆਂ ਸੀ, ਫਿਰ ਸਿੰਘਾਂ ਜਿਹੜੇ ਸੀ ਉਹਨਾਂ ਦਾ ਸਾਤੋਂ ਦੁੱਖ ਨਹੀਂ ਸੀ ਦੇਖਿਆ ਜਾਂਦਾ। ਮੈਂ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਸੀਗਾ ਕਿ ਕਿਉਂਕਿ ਉਦੋਂ ਦਵਾਈਆਂ ਦਾ ਇੰਨਾ ਪ੍ਰਬੰਧ ਨਹੀਂ ਸੀ ਹੁੰਦਾ, ਫਿਰ ਮੈਂ ਬਾਹਰੋਂ ਘੋੜਿਆਂ ਦੀ ਲਿੱਦ ਜਿਹੜੀ ਹੁੰਦੀ ਆ ਉਹ ਮੈਂ ਗਾਰਦ ਵਾਲਿਆਂ ਨੂੰ ਕਹਿਣਾ ਸਾਨੂੰ ਥੋੜ੍ਹੀ ਜਿਹੀ ਲਿਆ ਦਿਓ, ਉਹ ਲਿਆ ਕੇ ਕੋਸੀ ਜਿਹੀ ਕਰਕੇ ਉਹ 'ਚ ਸਰੋਂ ਦਾ ਤੇਲ ਅਤੇ ਨਮਕ ਪਾ ਕੇ ਫਿਰ ਮੈਂ ਸਿੰਘਾਂ ਦੇ ਪੱਟਾਂ ਦੇ ਉੱਤੇ ਬੰਨ੍ਹਣੀ, ਫਿਰ ਸੇਕ ਉਹਦੇ ਨਾਲ ਹੀਟ ਦੇ ਨਾਲ, ਫਿਰ ਕਾਫੀ ਸਿੰਘਾਂ ਨੂੰ ਆਰਾਮ ਜਿਹਾਉਂਦਾ ਸੀ, ਪਰ 6-6 ਮਹੀਨੇ ਸਿੰਘਾਂ ਤੋਂ ਆਪਣੇ ਨਾਲੇ ਨਹੀਂ ਸੀ ਬੰਨ ਹੁੰਦੇ। ਫਿਰ ਉਹ ਕਹਿੰਦੇ ਸੀ ਵੀ ਸਾਨੂੰ ਉਦੋਂ ਘਰੋਂ ਚੱਕ ਕੇ ਨਜਾਇਜ਼ ਜੀ ਕੁੱਟ ਮਾਰ ਕਰਕੇ ਜੇਲ੍ਹ 'ਚ ਲੈਣ ਦਾ, ਹੁਣ ਸਾਤੋਂ ਦੁਬਾਰਾ ਕੁੱਟ ਨਹੀਂ ਖਾ ਹੁੰਦੀ। ਫਿਰ ਉਹ ਡਰਦੇ ਮਾਰੇ ਜੀ ਭਗੌੜੇ ਹੋ ਜਾਂਦੇ ਸੀ, ਜਦੋਂ ਭਗੌੜੇ ਹੋ ਜਾਂਦੀ ਸੀ ਵੀ ਪੁਲਿਸ ਨੂੰ ਹੋਰ ਮੌਕਾ ਮਿਲ ਜਾਂਦਾ ਸੀ ਵੀ ਹੁਣ ਤਾਂ ਇਹ ਭਗੌੜੇ ਆ, ਫਿਰ ਉਹ ਸ਼ਿਕਾਰ ਖੇਡਦੇ ਸੀ, ਜਿੱਥੇ ਵੀ ਮਿਲ ਜਾਂਦੇ ਸੀ ਉੱਥੇ ਵੀ ਉਹਨਾਂ ਦੇ ਗੋਲੀਆਂ ਮਾਰ ਕੇ
ਤੇ ਉਹਨਾਂ ਨੂੰ ਸ਼ਹੀਦ ਕਰ ਦਿੰਦੇ ਸੀ। ਮੇਰੇ ਨਾਲ ਤਕਰੀਬਨ ਜੇ ਮੈਂ ਲਿਸਟ ਬਣਾਵਾਂ 250 ਤੋਂ ਲੈ ਕੇ 300 ਤੱਕ ਜਿਹੜਾ ਨੌਜਵਾਨ ਮੁੰਡੇ ਘਰਾਂ 'ਚੋਂ ਚੁੱਕ ਚੁੱਕ ਕੇ ਪੁਲਿਸ ਨੇ ਮਾਰੇ, ਮੈਂ ਉਹਨਾਂ ਦੀ ਲਿਸਟ ਬਣਾ ਸਕਦਾ ਜੀ। ਤਕਰੀਬਨ ਮੈਨੂੰ ਯਾਦ ਆ ਨਜਾਇਜ਼ ਤੌਰ 'ਤੇ, ਜ਼ਿਆਦਾ ਨਜਾਇਜ਼ ਕੋਈ ਨਹੀਂ ਸੀ ਜੀ, ਕੋਈ ਨਹੀਂ ਸੀ ਜੀ। ਜਿੰਨਾ ਵੀ ਪੰਜਾਬ ਦੇ ਵਿੱਚ ਖਾੜਕੂਵਾਦ ਲਹਿਰ ਜਿਹੜੀ ਆ ਉਹਨੂੰ ਸਭ ਤੋਂ ਜ਼ਿਆਦਾ ਜਿਹੜਾ ਪੰਜਾਬ ਦੀ ਪੁਲਿਸ ਸੀਗੀ ਉਹਨਾਂ ਨੇ ਆਪਣੇ ਅਹੁਦਿਆਂ ਦੀ ਖਾਤਰ, ਪੈਸੇ ਦੀ ਖਾਤਰ ਉਹਨਾਂ 'ਤੇ ਤਸ਼ੱਦਦ ਕਰ ਕਰਕੇ ਅਤੇ ਨੌਜਵਾਨਾਂ ਨੂੰ ਇੱਧਰ ਨੂੰ ਤੋਰਿਆ ਜੀ, ਅਤੇ ਤਸ਼ੱਦਦ ਕੀਤਾ ਜੀ। ਉਹਨਾਂ ਦੇ ਘਰ ਵੀ ਬਹੁਤ ਬਰਬਾਦ ਹੋਏ ਜੀ, ਬਹੁਤ ਜ਼ਿਆਦਾ ਜੀ, ਇੱਦਾਂ ਜੀ। ਹਾਂਜੀ ਜੀ। ਅਤੇ ਜਿਹੜੇ ਹੁਣ ਧਰਮੀ ਫੌਜੀ ਉੱਥੇ ਰਹਿ ਰਹੇ ਆ, ਜਿੱਦਾਂ ਵੀ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਹੋਣੀਆਂ, ਹਾਂਜੀ ਜੀ, ਕੋਈ ਹੁਣ ਉਹ ਕੰਮ ਕਾਰ ਕਰਦੇ ਆ, ਕੋਈ ਉਹਨਾਂ ਨੂੰ ਕੋਈ ਸਹਿਯੋਗ ਮਿਲ ਰਿਹਾ ਕਿਸੇ ਪਾਸੇ ਕਿ ਨਹੀਂ ਪਰਵਾਹ? ਨਹੀਂ ਨਹੀਂ ਮਿਲਦਾ ਜੀ ਉਹਨਾਂ ਨੂੰ। ਮੈਂ ਹੁਣ ਤੁਹਾਨੂੰ ਦੱਸਾਂ ਜੀ, ਬਈ ਮੇਰੇ ਨਾਲ ਦਾ ਧਰਮੀ ਫੌਜੀ ਬਲਕਾਰ ਸਿੰਘ ਆ ਵਿਚਾਰਾ, ਹੁਣ ਉਹ ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ, ਤਕਰੀਬਨ 3.5 ਲੱਖ ਰੁਪਈਆ ਦਾਸ ਨੇ ਇੱਥੋਂ ਉਹਨੂੰ ਹੈਲਪ ਭੇਜੀ ਹੈ ਜੀ, ਅਤੇ ਉਹਨੇ ਵਿਚਾਰੇ ਨੇ ਆਪਣਾ ਇਲਾਜ ਕਰਾਇਆ। ਪਹਿਲਾਂ ਉਹਦੀ ਬੇਟੀ ਦਾ ਵਿਆਹ ਸੀ, ਉਦਣ 20 ਲੱਖ ਰੁਪਈਆ ਭੇਜਿਆ। ਫਿਰ ਮੇਰੇ ਨਾਲ ਦਾ ਧਰਮੀ ਫੌਜੀ ਗੁਲਜ਼ਾਰ ਸਿੰਘ ਸੀ, ਉਹਦੀਆਂ 3 ਬੇਟੀਆਂ ਦੇ ਵਿਆਹ ਕੀਤੇ, ਉਹਨਾਂ ਨੂੰ ਵੀ 1 ਲੱਖ ਰੁਪਈਆ 3 ਵਿਆਹਾਂ 'ਚ ਭੇਜਿਆ। ਫਿਰ ਹੋਰ ਇੱਕ ਕੁੜੀ ਵਿਚਾਰੀ ਮਨਦੀਪ ਹੈ ਧਰਮੀ ਫੌਜੀ ਦੀ, ਉਹਦੀਆਂ ਲੱਤਾਂ ਕੱਟੀਆਂ ਗਈਆਂ ਸੀ, ਉਹਨੂੰ ਵੀ ਹੋਰ ਵੀ ਤਕਰੀਬਨ 118-19 ਪਰਿਵਾਰ ਹੈ ਜਿਨ੍ਹਾਂ ਨੂੰ ਦਾਸ ਨੇ ਇੱਥੋਂ ਤਕਰੀਬਨ 1.25 ਕਰੋੜ ਰੁਪਈਆ ਜਿਹੜੀ ਮੇਰੇ ਕੋਲ ਇੱਥੇ ਮਾਇਆ ਆਉਂਦੀ ਆ ਉਹ ਮੈਂ ਫਿਰ ਪਰਿਵਾਰਾਂ ਨੂੰ ਜਿੰਨੇ ਯੋਗਾ ਹੈਗਾ ਮੈਂ ਥੋੜ੍ਹੀ ਥੋੜ੍ਹੀ ਮਾਇਆ ਭੇਜਦਾ ਰਹਿੰਦਾ ਜੀ, ਕਿਉਂਕਿ ਮੈਂ ਇਹ ਜਿਹੜਾ ਦੁੱਖ ਆ ਨਾ ਪਰਿਵਾਰਾਂ ਦਾ ਉਹ ਮੈਂ ਦੇਖਿਆ ਜੀ, ਅਤੇ ਪਿੰਡੇ ਦੇ ਉੱਪਰ ਹੰਡਾਇਆ ਤੁਹਾਡਾ ਆਪਣਾ ਪਰਿਵਾਰ ਹੀ ਆ ਉਹ ਵੀ। ਹਾਂਜੀ, ਜਿਹਨੇ ਪਿੰਡੇ ਦੇ ਉੱਪਰ ਦੁੱਖ ਹੰਡਾਇਆ ਹੋਵੇ ਉਹ ਉਹਨਾਂ ਦਾ ਦੁੱਖ ਜਾਣ ਸਕਦਾ ਜੀ, ਕਿਉਂਕਿ ਜਿਸ ਤਰ੍ਹਾਂ ਲਾਗੇ ਸੋਈ ਜਾਣੇ ਕੌਣ ਜਾਣੇ ਪੀੜ ਪਰਾਈ, ਕਹਿੰਦੇ ਜਿਹਦੇ ਤਨ ਨੂੰ ਦੁੱਖ ਲੱਗਦਾ ਉਹਨੂੰ ਪਤਾ ਹੁੰਦਾ ਵੀ ਦੁੱਖ ਕੀ ਚੀਜ਼ ਆ। ਇੱਦਾਂ ਕਰਕੇ ਉਹ ਜਿਹੜੇ ਪਰਿਵਾਰ ਹੈ ਉਹ ਸ਼ਹੀਦ ਪਰਿਵਾਰ ਸਾਡੇ ਪਰਿਵਾਰ ਹੈ, ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਕਿ ਚਲੋ ਅਜੇ ਜਿੰਨੇ ਯੋਗੇ ਹੈਗੇ ਆਪਾਂ ਉਹਨਾਂ ਦੀ ਆਪਾਂ ਹੈਲਪ ਕਰੀਏ। ਜੇ ਗੁਰੂ ਸਾਹਿਬ ਨੇ ਸਾਤੇ ਕਿਰਪਾ ਕੀਤੀ ਆ ਅਸੀਂ ਇੱਥੇ ਚੰਗੀ ਜਗ੍ਹਾ ਆਏ ਹਾਂ ਅਤੇ ਸਾਡਾ ਇਹ ਫਰਜ਼ ਵੀ ਬਣਦਾ ਕਿ ਅਸੀਂ ਪਰਿਵਾਰਾਂ ਦੀ ਹਮੇਸ਼ਾ ਬਾਂਹ ਫੜ ਰੱਖੀਏ, ਕਿਉਂਕਿ ਉਹ ਪਰਿਵਾਰਾਂ ਦਾ ਵੀ ਅਸੀਂ ਆਸਰਾ, ਸਾਡਾ ਫਰਜ਼ ਵੀ ਬਣਦਾ ਕਿ ਅਸੀਂ ਉਹ ਪਰਿਵਾਰਾਂ ਦੀ ਜਿਹੜੀ ਮਦਦ ਜ਼ਰੂਰ ਕਰਦੇ ਰਹੀਏ। ਹਾਂਜੀ, ਅਤੇ ਮੈਂ ਹੁਣ ਅਖੀਰ 'ਚ ਤੁਹਾਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਜਿਹੜੀਆਂ ਸਿੱਖ ਜਥੇਬੰਦੀਆਂ ਜਿਹੜੇ ਪਰਿਵਾਰ ਇਸ ਲਈ ਮਸੀਂ ਗੁਜ਼ਾਰਾ ਕਰ ਰਹੇ ਆ, ਵੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ ਵੀ ਉਹਨਾਂ ਦੀ ਗੱਲਬਾਤ ਸੁਣਨ? ਹਾਂਜੀ, ਵੈਸੇ ਮੈਂ ਜਿਹੜਾ ਇੱਕ ਸਮੁੱਚੀ ਸਿੱਖ ਕੌਮ ਨੂੰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੁਣ ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਬਣੇ ਆ, ਵੈਸੇ ਬੜੇ ਵਧੀਆ ਸੁਭਾਅ ਦੇ ਸਿੰਘ ਆ ਜੀ, ਉਹ ਬੜੇ ਪਿਆਰ ਵਾਲੇ ਆ, ਉਹ ਸਿੰਘਾਂ ਦੀ ਸੇਵਾ ਤਕਰੀਬਨ ਕਰਦੇ ਰਹੇ ਕਾਫੀ ਦੇਰ ਤੋਂ। ਮੈਂ ਉਹਨਾਂ ਨੂੰ ਬੇਨਤੀ ਕਰਨੀ ਆ ਭਈ ਇੱਕ ਤਾਂ ਜਿਹੜਾ ਪ੍ਰਚਾਰ ਹੈ ਨਾ ਸਾਡੀ ਕੌਮ ਦਾ ਸਿੱਖੀ ਦਾ ਪ੍ਰਚਾਰ ਉਹ ਬਹੁਤ ਜ਼ਰੂਰੀ ਆ, ਸਿੱਖੀ ਦਾ ਪ੍ਰਚਾਰ ਘਰ ਘਰ ਹੋਣਾ ਚਾਹੀਦਾ। ਜਿਹੜੇ ਸਾਡੇ ਪਰਿਵਾਰ ਕ੍ਰਿਸਚੀਅਨ ਬਣ ਰਹੇ ਆ ਕੋਈ ਕਿਸੇ ਪਾਸੇ ਜਾ ਰਿਹਾ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨਾ ਚਾਹੀਦਾ ਜੀ। ਨੰਬਰ 2, ਹਰ ਜ਼ਿਲ੍ਹੇ ਦੇ ਵਿੱਚ ਚੰਗੇ ਕਾਲਜ, ਚੰਗੇ ਸਕੂਲ ਜਿਹੜੇ ਖਾਲਸਾ ਸਕੂਲ ਹੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਉਣੇ ਚਾਹੀਦੇ ਆ, ਚੰਗੇ ਹੋਸਪਿਟਲ ਬਣਾਉਣੇ ਚਾਹੀਦੇ ਹਰ ਜ਼ਿਲ੍ਹੇ ਵਿੱਚ। ਜੇ ਬਿਆਸਾ ਵਾਲਾ ਰਾਧਾ ਸਵਾਮੀ ਇੱਕ ਹੋਸਪਿਟਲ ਬਣਾ ਕੇ ਲੋਕਾਂ ਨੂੰ ਜੋੜ ਸਕਦਾ ਕਿ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਕਿ ਇਹ ਕੋਈ ਚੰਗੇ ਵੱਡੇ ਹੋਸਪਿਟਲ ਹਰ ਇੱਕ ਜ਼ਿਲ੍ਹੇ ਵਿੱਚ ਨਹੀਂ ਬਣਾ ਸਕਦੇ, ਇਹ ਬਣਾ ਸਕਦੇ ਆ, ਇੱਕ ਇਹ ਵੱਡੇ ਉਪਰਾਲੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨ ਦਾ, ਇੱਕ ਚੰਗੇ ਸਕੂਲ ਬਣਾਉਣ ਦਾ, ਉਹਨਾਂ ਨੂੰ ਫਰੀ ਐਜੂਕੇਸ਼ਨ ਹੋਵੇ, ਹਰ ਬੱਚਾ ਬੰਦਾ ਜਿਹੜਾ ਆਪਣੇ ਬੱਚੇ ਨੂੰ ਪੜ੍ਹਾ ਸਕੇ ਜੀ। ਇੱਕ ਹੋਰ ਮੈਂ ਬੇਨਤੀ ਕਰਨੀ ਜਿਹੜੀ ਜ਼ਰੂਰੀ ਆ ਕਿ ਜਿਹੜੇ ਪੰਜਾਬ ਦੇ ਪਾਣੀਆਂ ਦਾ ਲੈਵਲ ਆ ਉਹ ਤਕਰੀਬਨ ਬਹੁਤ ਡੂੰਘਾ ਹੋਈ ਜਾ ਰਿਹਾ ਜੀ। ਮੈਂ ਕਈ ਵਾਰੀ ਰਾਤ ਨੂੰ ਉੱਠ ਕੇ ਮੈਨੂੰ ਨੀਂਦ ਨਹੀਂ ਆਉਂਦੀ ਅਤੇ ਮੈਂ ਸੋਚਣ ਲੱਗ ਪਈ ਨਾ ਵੀ ਜੇ ਥੱਲੇ ਵਾਲਾ ਪਾਣੀ ਮੁੱਕ ਗਿਆ ਤਾਂ ਸਾਡੇ ਲੋਕ ਕਿੱਥੇ ਜਾਣਗੇ, ਕਿਉਂਕਿ ਦੱਸਦੇ ਆ ਜੇ ਪਾਣੀ ਦੀਆਂ 4 ਸਤਰਾਂ ਹੁੰਦੀਆਂ, ਇੱਕ ਸਤਰ ਮੁੱਕ ਗਈ, ਦੂਜੀ ਮੁੱਕ ਗਈ, ਤੀਜੀ ਮੁੱਕ ਗਈ, ਹੁਣ ਚੌਥੀ ਸਤਰ ਨੂੰ ਜਿਹੜਾ ਪਾਣੀ ਹੈ, ਕਿਉਂਕਿ ਪਹਿਲਾਂ ਨਲਕੇ ਸੀਗੇ ਫਿਰ ਖੂਹੀਆਂ ਸੀਗੀਆਂ, ਹੁਣ ਖੂਹੀਆਂ ਤੋਂ ਬਾਅਦ ਸਮਰਸੀਬਲ ਟਿਊਬਲ ਜਿਹੜੇ ਡੂੰਘੇ ਬੋਰ ਹੋ ਗਏ ਜੀ, ਉੱਥੋਂ ਹੁਣ ਪਾਣੀ ਕੱਢਦੇ, ਉਹ ਤੋਂ ਬਾਅਦ ਹੁਣ ਗੱਲ ਖਤਮ ਆ ਜੀ, ਫਿਰ ਸਾਨੂੰ ਪਾਣੀ ਨਹੀਂ ਲੱਭਣਾ। ਅਤੇ ਪਾਣੀ ਨੂੰ ਵੀ ਬੜੀ ਸਮਝ ਦੇ ਨਾਲ, ਸਮਝਦਾਰੀ ਦੇ ਨਾਲ ਪਾਣੀ ਨੂੰ ਵਰਤਣਾ ਚਾਹੀਦਾ ਜੀ, ਅਤੇ ਪਾਣੀ ਦਾ ਬਿਲਕੁਲ ਸਰਫਾ ਕਰਨਾ ਚਾਹੀਦਾ, ਅਤੇ ਜਿਹੜੀਆਂ ਗੌਰਮੈਂਟਾਂ ਉਹਨਾਂ ਨੂੰ ਵੀ ਚੰਗਾ ਉਪਰਾਲਾ ਕਰਨਾ ਚਾਹੀਦਾ ਕਿ ਨਹਿਰਾਂ ਦਾ ਪਾਣੀ ਦਿੱਤਾ ਜਾਵੇ,
मैं जी पढ़िया सी कहिंदे 30 लाख ट्यूबवैल पंजाब दे विच जिहड़े चल रहे आ, 30 लाख ट्यूबवैल जिहड़े पानी थल्लों खिंच रहे आ। जे आपां नूं नहरां दा पानी मिले सारे किसानां नूं ते उह थल्ले वाला पानी जिहड़ा साडा सेफ रहे, सानूं पीण वास्ते किते मुश्किल वेले उह साडे काम आ सके। इह वी जरूर इक सिक्खी दा प्रचार, एक पानी दा जिहड़ा हैगा इह वी जरूर सानूं उपराले करने चाहीदे आ जी। इह बेनतियां करदा बहुत मेहरबानी भाजी तुहाडी, तुसीं सानूं समां दित्ता। ये सन जी भाई रणजीत सिंह जी धर्मी फौजी जिहड़े कि इत्थे कैलगिरी दे विच अपने परिवार नाल रह रहे, इन्हां ने गल करदे करदे तुसीं देखिया होना भावुक भी हो गए, क्योंकि इन्हां ने आप वो समां जिहड़ा अपने ते हंडाया, बड़ी मुश्किल दे विचों निकले आ, ते चलो गुरु महाराज की कृपा हुई आ ते इत्थे हुण आ गए, पर हजे तक फिर भी जिहड़ा इन्हां दे उत्थे परिवार जिहड़े इन्हां दे भाई साहब नाल रहे आ फौज दे विच, उन्हां दे परिवारां दा ते उन्हां दा पूरा ख्याल रख रहे ने, जिन्ना हो सकदा उन्हां दी सेवा कर रहे ने, ते इन्हां दा असीं धन्नवाद करदे हां। फिर दोबारा असीं इन्हां नूं बेनती करांगे, दोबारा फिर गलबात करांगे। भाई साहब तुहाडा बहुत बहुत धन्नवाद, बहुत बहुत धन्नवाद। वाहिगुरु जी का खालसा, वाहिगुरु जी की फतेह। तुसीं देखदे रहो जी अजीत वैब टीवी। देश दुनिया दीआं ताज़ा खबरां दे लई हुणे प्ले स्टोर तों डाउनलोड करो पंजाब दी आवाज़ अजीत न्यूज़ ऐप। हुण तुहाडा अपना अजीत हर सोशल मीडिया प्लेटफार्म दे उत्ते उपलब्ध है। फेसबुक दे उत्ते हुणे लाइक ते फॉलो करो अजीत दा ऑफिशियल पेज डेली अजीत, ते हाँ नाल ही दोस्तां नूं पेज लाइक करन दे लई इनवाइट करना ना भुलना। इन्ना ही नहीं, हिंदी दे विच खबरां वास्ते लाइक ते फॉलो करो साडा फेसबुक पेज अजीत समाचार हिंदी। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ YouTube ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।